दोस्तों हमारी वीडियो अच्छी लगी हो तो हमारे चैनल पेंडू न्यूज़ को सब्सक्राइब करें, लाइक करें और बेल आइकन को दबाएं ताकि हर आने वाली नई वीडियो आप तक पहुंच सके। चौधरी मित्तू तू मेरे नाल ज्यादती करदा पिया है ओए असी वख हो गए चमल जा तो साडे मां प्यो दी रूह कम जासी। मैं तैनू हजार वारी समझा आटिया भी वखरा ना हो इत्तफाक च बरकत हुंदी है ओ चमल जमाने दी आ सियाणे आंदे ने ए कल्ला ते दरखत भी भैड़ा हुंदा है। वड्डा तू एक मां आ खच दी खाचा ओ मैनू नसीता करदा पे कल दबाल होके भुल गया वेला निक्का जहा जदों तेरा नक वगदा हुंदा चमल जे आ ऐ कफ दे नाल सारा नक सुणक लैना हुंदा है। चौधरी मित्तू तू मेरे नाल ज्यादती गर्मिया सर्दियां सलूका पाई फिरना चबाल जमाने दी आ वड्डा बिरा ना ना होवे आ ते चाटा ना तेरा मुंह सुजा देवा मैनू कपड़े पावन दी जाज नहीं है और तैनू तो धोती बनने भी नहीं आउंदी चबाल जमाने दी आ पिछू सारी लमकदी हुंदी है पूरे पिंड च मुफ्त सफाइयां करना है तू एडा सेणा तू भी कोई नहीं है ਉਹ ਭੁੱਲ ਗਿਆ ਜਦੋਂ ਪਿੰਡ ਦੇ ਵਿੱਚ ਕਬੱਡੀ ਹੁੰਦੀ ਪਈ ਆਈ ਤਾਂ ਤੂੰ ਪੁਲਿਸ ਲੈ ਆਇਆ ਵੀ ਪਿੰਡ 'ਚ ਲੜਾਈ ਹੋ ਪਈ ਹੈ ਇਹ ਮੇਰੀ ਮਿਹਰਬਾਨੀ ਸਮਝਿਆ ਤੈਨੂੰ ਪੁਲਿਸ ਕੋਲ ਛੁਡਵਾ ਕੇ ਲਿਆਂਦਾ ਨਹੀਂ ਤਾਂ ਪੁਲਿਸ ਤੈਨੂੰ ਤਿੰਨ ਟਾਈਮ 80 ਰੁਪਏ ਲੀਟਰ ਦੇ ਹਿਸਾਬ ਨਾਲ ਜੂਤ ਫੇਰਨੇ ਆਣ ਏਡੀ ਚੌਧਰੀ ਬਣਿਆ ਮਾਨਾ ਆਪਣੇ ਅੱਲੂ ਤੋਂ ਬੜੇ ਤੈਨੂੰ ਆਪਣੇ ਅਹਿਸਾਨ ਯਾਦ ਨੇ ਮੇਰੇ ਅਹਿਸਾਨ ਭੁੱਲ ਗਿਆ ਯਾਦ ਹੀ ਸਾਡੇ ਘਰ ਇੱਕ ਵਾਰੀ ਡਾਕੂ ਆਏ ਆਣ ਉਹ ਤੈਨੂੰ ਮਾਰ ਕੇ ਪੁੱਛਦੇ ਪਏ ਆਣ ਵੀ ਜ਼ੇਵਰ ਕਿੱਥੇ ਹੀ ਤਾਂ ਮੈਂ ਦੱਸਿਆ ਸੀ ਵੀ ਉੱਥੇ ਪਿਆ ਨਹੀਂ ਤਾਂ ਤੈਨੂੰ ਉਹ ਗੋਲੀ ਮਾਰ ਦੇਣੀ ਆਈ ਟਬਾਲ ਜ਼ਮਾਨੇ ਦੀ ਤੈਨੂੰ ਬੜਾ ਜ਼ਮਾਨੇ ਦੀ ਟੋਲਾ ਫਿਰਨ ਦਾ ਪਤਾ ਹੈ ਉਹ ਭੁੱਲ ਗਿਆ ਵੇਲਾ ਜਦੋਂ ਇੱਕ ਮੇਲੇ ਤੇ ਗਿਆ ਹੈ ਤਾਂ ਜਲੇਬ ਤੂੰ ਡਾਬੇ 'ਚ ਬੰਨ ਲਈ ਆਈ ਅੱਛਾ ਬਣ ਜਾਈ ਆ ਸਾਰੀ ਲੱਤ ਤੇਰੀ ਸ਼ੀਰੇ ਨਾਲ ਕਿੜ ਗਈ ਆਈ ਉਹ ਤਾਂ ਸ਼ੁਕਰ ਹੈ ਗਰਮੀਆਂ ਦਾ ਮੌਸਮ ਆ ਤੇ ਪਿੱਗਲ ਗਈ ਤੇ ਥੋੜੀ ਜਿਹੀ ਤੇਰੀ ਲੱਤ ਸਿੱਧੀ ਹੋਈ ਦਰ ਖੱਲਾ ਇਹ ਮੇਰਾ ਕਸੂਰ ਹੈ ਇਹ ਦੁਕਾਨਦਾਰ ਦਾ ਕਸੂਰ ਆ ਯਾ ਪਰ ਨਹੀਂ ਦਿੱਤਾ ਤਾਂ ਮੈਂ ਮੋਟਾ ਡਾਬੇ 'ਚ ਗਤਣੀਆਂ ਇਹ ਚਬੜਾ ਨਾ ਮਾਰੋ ਤੇਰੇ ਤਾਂ ਮੇਰੇ ਮਾਂ ਪਿਓ ਨੂੰ ਮਰਿਆਂ ਨੂੰ 10 ਸਾਲ ਹੋ ਗਏ ਨੇ ਹੁਣ ਮੈਂ ਜ਼ਿਆਦਾ ਦੇਰ ਤੇਰੇ ਨਾਲ ਨਹੀਂ ਰਹਿ ਸਕਦਾ ਬਸ ਵੱਖਰੇ ਹੋਈਏ ਜੋ ਸਮਿਆਨ ਹੈ ਅੱਧਾ ਤੂੰ ਲਾ ਤੇ ਅੱਧਾ ਮੈਂ ਲਾਵਾ ਤੇ ਆਪਣੀ ਆਪਣੀ ਜ਼ਿੰਦਗੀ ਗੁਜ਼ਾਰੀਆ ਓ ਮਿੱਤੂ ਇਹ ਤੇਰੀਆਂ ਮੁੱਛਾਂ ਹੀ ਸਫੈਦ ਨਹੀਂ ਹੋਈਆਂ ਤੇਰਾ ਖੂਨ ਵੀ ਸਫੈਦ ਹੋ ਗਿਆ ਓ ਚਬੜ ਜ਼ਮਾਨੇ ਦੀ ਅਸੀਂ ਵੱਖਰੇ ਹੋ ਗਏ ਤੇ ਸਾਡੇ ਮਾਂ ਪਿਓ ਦੀ ਰੂਹ ਕੰਮ ਜਾਸੀ ਕੀ ਸੋਚੇੜੋ ਉਹ ਸੋਚਣ ਜਾਂ ਨਾ ਸੋਚਣ ਮੈਂ ਸੋਚ ਲਿਆ ਹੈ 10 ਮੁਰੱਬੇ ਜ਼ਮੀਨ ਹੈ ਸਾਡੀ 5 ਮੁਰੱਬੇ ਤੂੰ ਰੱਖ ਤੇ 5 ਮੁਰੱਬੇ ਮੈਂ ਰੱਖਣਾ ਹੁਣ ਖੁਸ਼ ਹੈ ਮਿੱਤੂ ਤੂੰ ਖੁਸ਼ ਹੈ ਤੇ ਮੈਂ ਵੀ ਖੁਸ਼ ਹਾਂ ਹਾਂ ਬਾਕੀ ਰਹਿ ਗਈ ਇੱਕ ਮੱਝ ਇੱਕ ਮੰਜੀ ਤੇ ਇੱਕ ਰਜ਼ਾਈ ਮੱਝ ਅੱਧੀ ਤੇਰੀ ਤੇ ਅੱਧੀ ਮੇਰੀ ਓਏ ਬੇਵਕੂਫਾਂ ਦੇ ਸਰਦਾਰਾ ਬਲਕਿ ਮਹਾਨ ਸਰਦਾਰਾ ਓ ਮੱਝ ਨੂੰ ਜਦੋਂ ਅੱਧੀ ਅੱਧੀ ਕਰਸਾ ਤੇ ਮੱਝ ਤਾਂ ਮਰਜ ਸਹੀ ਬਸ ਠੀਕ ਹੈ ਫਿਰ ਉਹਨੂੰ ਮਰਨ ਤੋਂ ਬਚਾਉਣੇ ਆ ਇੰਜ ਕਰਨੇ ਆ ਬਈ ਮੱਝ ਦਾ ਅਗਲਾ ਹਿੱਸਾ ਤੇਰਾ ਤੇ ਪਿਛਲਾ ਮੇਰਾ ਬਾਕੀ ਰਹਿ ਗਈ ਮੰਜੀ ਅੱਧੀ ਤੇਰੀ ਤੇ ਅੱਧੀ ਮੇਰੀ ਲਓ ਇੱਕ ਹੋਰ ਖੱਚ ਮਾਰੀ ਬੈਠਾ ਇਹਨੇ ਅਜੇ ਮੰਜੀ ਅੱਧੀ ਅੱਧੀ ਕੀਤੀ ਦੀ ਉਹ ਵੀ ਤਰੋਟ ਜਾਣੀ ਆ ਤਬਾਲ ਜ਼ਮਾਨੇ ਦੀ ਆ ਮੰਜੀ ਦਾ ਕੀ ਹਿਸਾਬ ਲਾਵੀਏ ਹਾਂ ਇੰਜ ਕਰਨੇ ਆ ਵੀ ਮੰਜੀ ਵੀ ਰਾਤੀ ਮੇਰੀ ਤੇ ਦੇਹ ਤੇਰੀ ਤੇ ਬਾਕੀ ਰਹਿ ਗਈ ਰਜ਼ਾਈ ਰਜ਼ਾਈ ਵੀ ਇੰਜੇ ਹੀ ਆਈ ਰਾਤੀ ਮੇਰੀ ਤੇ ਦੇਹ ਤੇਰੀ ਠੀਕ ਹੋ ਗਿਆ ਹੁਣ ਖੁਸ਼ ਹੈ ਜੋ ਤੂੰ ਫੈਸਲਾ ਕਰ ਦਿੱਤਾ ਮੈਂ ਖੁਸ਼ ਹਾਂ ਆ ਬਸ ਠੀਕ ਹੈ ਮੱਝ ਦਾ ਅਗਲਾ ਹਿੱਸਾ ਤੇਰਾ ਜਾ ਕੇ ਮੱਝ ਨੂੰ ਚਰਾ ਕੇ ਲਿਆ ਹੈ ਮੈਂ ਚਰਾਉਣੀ ਹੈ ਮੱਝ ਹਾਂ ਲੋ ਆਇਓ ਮੇਰੀ ਅੰਮਾ ਇਹ ਨਹੀਂ ਅਗਲਾ ਹਿੱਸਾ ਮੇਰਾ ਹੈ ਜੋ ਖਾਸੀ ਪੀਸੀ ਉਹ ਮੇਰੇ ਖਾਤੇ ਚੋਂ ਹੈ ਬੜਾ ਵੱਡਾ ਚਲਾਕ ਨਿਕਲਿਆ ਹੈ ਮਿੱਤੂ ਠੀਕ ਹੈ ਭਾਈ ਚਰਾਉਣੇ ਆ ਕੋਈ ਗੱਲ ਨਹੀਂ ਬੇੜੀ ਸਾਂ ਚਿਰ ਨਾਲ ਬੜੀਆਂ ਤੈਨੂੰ ਕਾਵੜਾ ਝੜੀਆਂ ਨੇ ਪੁੱਤਰ ਫਸਿਆ ਹੀ ਅੱਜ ਹੈ ਝਾਸਾ ਜਾਸੀ ਯਕੀਨ ਕਰ ਇਹ ਸਾਰੀ ਜ਼ਿੰਦਗੀ ਮੱਝ ਨੂੰ ਚਰਾਉਂਦਾ ਰਾਸੀ ਤੇ ਦੁੱਧ ਮੈਂ ਆਪ ਪੀਸਾਂ ਹਾਏ ਓਏ ਉੱਤੋਂ ਸਰਦੀਆਂ ਦਾ ਮੌਸਮ ਹੈ ਰਜ਼ਾਈ ਸਾਰੀ ਰਾਤ ਆਪ ਲੈਸਾਂ ਤੇ ਦਿਨੇ ਇਹ ਚਾਈ ਵਾਸੀ ਉਹਨੂੰ ਰਾਤੀ ਸਾਰੀ ਰਾਤ ਠਾਡੇ ਜ਼ਲੀਲ ਉਸੇ ਪੁੱਤਰੋ ਤੇ ਬਾਕੀ ਰਹਿ ਗਈ ਮੰਜੀ ਉਹ ਰਾਤੀ ਸਵਾਂਗਾ ਮੈਂ ਤੂੰ ਪੁੱਤਰ ਜ਼ਮੀਨ ਤਾਂ ਸਵੀਂ ਝਸ ਲਵੀਂ ਰਾਵੀ ਦੀ ਮਾਣੇ ਤੇ ਗੱਡੀ ਅੱਜ ਵਾਰਾ ਓਏ ਰਾਵੀ ਦੀ ਮਾਣੇ ਤੇ ਗੱਡੀਆ ਗਵਾਰਾ ਓਏ ਰਾਵੀ ਦੀ ਮਾਣੇ ਤੇ ਗੱਡੀਆ ਗਵਾਰਾ ਓਏ ਸਾਰੇ ਵਿਆਏ ਗਏ ਉਹ ਦਿੱਤੂ ਇੱਕ ਵਾਰਾ ਇੱਕੇ ਚ ਦਵਾਲੀ ਡਿੰਗ ਚਕਟ ਕਟਾਉ ਚਕਟ ਗੱਡੀ ਨਾ ਡਿੰਗ ਚਕਟ ਕਟਾਉ ਚਕਟ ਗੱਡੀ ਨਾ ਡਿੰਗ ਚਕਟ ਡਿੰਗ ਚਕਟ ਡਿੰਗ ਚਕ ਡਿੰਗ ਚਕਟ ਕਟਾਉ ਚਕਟ ਗੱਡੀ ਨਾ ਡਿੰਗ ਚਕਟ ਕਟਾਉ ਹੋ ਰਾਵੀ ਦੀ ਮਾਣੇ ਤੇ ਗੱਡੀਆ ਕਰੇਲਾ ਓਏ ਰਾਵੀ ਦੀ ਮਾਣੇ ਤੇ ਗੱਡੀਆ ਕਰੇਲਾ ਓਏ ਬੱਕਰੀ ਪਈ ਰੋਂਦੀ ਏ ਓਏ ਵਿਛੜ ਗਿਆ ਲੇਲਾ ਕੇਚ ਦਵਾਲ ਰਾਵੀ ਦੀ ਮਾਣੇ ਤੇ
ਅੰਬਾਂ ਨੂੰ ਬੂਰੇ ਓਏ ਮੈਂ ਨਹੀਂ ਵੱਖਰਾ ਹੋਇਆ ਓਏ ਮਿੱਤੂ ਦਾ ਕਸੂਰੇ ਆਇ ਕੇ ਚ ਦਵਾਲੀ ਡਿੰਗ ਚਕਤਾਂ ਚਕਤ ਡਿੰਗ ਡਿੰਗ ਚਕਤ ਤਾਂ ਚੜਦੀ ਨਹੀਂ ਹੈ ਹੁਣ ਓ ਮੈਨੂੰ ਵਖਾ ਤੇ ਗੱਤਿਆ ਤੇ ਚਾਰ ਹੁਣ ਮੈਨੂੰ ਇੱਕ ਘੰਟਾ ਹੋ ਗਿਆ ਮੈਂ ਤੈਨੂੰ ਚਰਾ ਚਰਾ ਕੇ ਪਾਗਲ ਫਸ ਦਿੱਤੂ ਗਿਆ ਹੈ ਮੌਜਾਂ ਮਿੱਤੂ ਲੈਂਦਾ ਪਿਆ ਜ਼ਲੀਲ ਚ ਕੀਤਾ ਸੋ ਸਾਰਾ ਸਾਰਾ ਦੇ ਮੱਝ ਮਾਂ ਚ ਰੋਣਾ ਤਾਂ ਦੋ ਬੁੱਢੜੂ ਪੀਤੀ ਜਾਂਦਾ ਚਬੜ ਜਾਂਦਾ ਵੇ ਤਾਂ ਤੂੰ ਤਾਂ ਬੇਜ਼ੁਬਾਨ ਤੈਨੂੰ ਕੀ ਪਤਾ ਵੀ ਇਹ ਮਿੱਤੂ ਮੇਰੇ ਨਾਲ ਕੀ ਚਬੜ ਮਾਰੀ ਆ ਅਗਲਾ ਹਿੱਸਾ ਮੈਨੂੰ ਦਿੱਤਾ ਸਾ ਤੂੰ ਪਿਛਲਾ ਹਿੱਸਾ ਆਪ ਰੱਖ ਲਿਆ ਤੂੰ ਚਰਾਵਾਂ ਮਾਂ ਤਾਂ ਤੂੰ ਦੂਆ ਬੁੱਢੜ ਪੀਵੇ ਹੈ ਚਿੱਟੀਆਂ ਮੁੱਛਾਂ ਵਾਲਾ ਮੁੱਛਾਂ ਇਸ ਤੋਂ ਜਿਵੇਂ ਦਹੀਂ ਖਾਧੀ ਤੋਂ ਮੂੰਹ ਪੂਜਿਆ ਹੀ ਨਹੀਂ ਤੋ ਜ਼ਲੀਲ ਕੀਤਾ ਸੋ ਮੈਨੂੰ ਉੱਤੋਂ ਐਡੀ ਠੰਡ ਦੇ ਵਿੱਚ ਰਜਾਈ ਰਾਤੀ ਆਪ ਲਈ ਹੁੰਦੀ ਸੀ ਦਿਨੇ ਮੈਂ ਸਿਰਫ ਸੰਭਾਲੀ ਬਾਨਾ ਮੰਜੀ ਵੀ ਰਾਤੀ ਆਪ ਲੈ ਲੈਂਦਾ ਮੈਂ ਜ਼ਮੀਨ ਨੂੰ ਸਭ ਕੁਛ ਸਮਝਾਂ ਗੱਲ ਤੂੰ ਗੌਰ ਨਾਲ ਸੁਣਦੀ ਪਈ ਮੇਰੀ ਤਾਂ ਕਰ ਖੋਜ ਨਹੀਂ ਸਕਦੀ ਤੂੰ ਹਾਂ ਬੈੜੇ ਮੂੰਹ ਵਾਲੀਆਂ ਲਮਕੇ ਮੂੰਹ ਵਾਲੀਆਂ ਤੂੰ ਵੀ ਨਹੀਂ ਉਹਨੂੰ ਸਮਝਾਉਣੀ ਹੈ ਵੀ ਉਹਨੂੰ ਸਮਝਾ ਵੀ ਹੈ ਜਿੱਤੂ ਨਾਲ ਜ਼ਿਆਦਾ ਹੁੰਦੀ ਪਈ ਆ ਕਿੱਡੀ ਮੇਰੀ ਗੱਲ ਗੌਰ ਨਾਲ ਸੁਣਦੀ ਪਈ ਜਿਵੇਂ ਸਮਾਨ ਸਾਰੀ ਆਉਂਦੀ ਪਈ ਤੂੰ ਨਾਲਾ ਵੀ ਜਿੱਤੂ ਤੇਰਾ ਮੁਕੱਦਰ ਤੇਰਾ ਤਾਂ ਬਿਰਾ ਹੀ ਬੇਵਫਾ ਨਿਕਲਿਆ ਯਾਰ ਜ਼ਲੀਲ ਹੋ ਗਿਆ ਮੈਂ ਤਾਂ ਯਕੀਨ ਕਰ ਸਾਰਾ ਸਾਰਾ ਦੇਹ ਤੈਨੂੰ ਚਰਾਉਂਦਾ ਰਹਾ ਨਾ ਖੱਲੀਆਂ ਪੈ ਜਾਂਦੀਆਂ ਨੂੰ ਯਕੀਨ ਕਰ ਜ਼ਲੀਲ ਜਾਗੀ ਤਾਂ ਮੈਨੂੰ ਕਿਹੜਾ ਹੋਇਆ ਰੋਂਦਾ ਪਿਆ ਜਿੱਤੂ ਭਾਈ ਬਾਜ ਤੈਨੂੰ ਕੀ ਦੱਸਾਂ ਯਾਰ ਸਿਆਣੇ ਸਹੀ ਆਉਂਦੇ ਨੇ ਸਭ ਤੋਂ ਵੱਡੇ ਸ਼ਰੀਕ ਆਪਣੇ ਰਿਸ਼ਤੇਦਾਰ ਹੀ ਹੁੰਦੇ ਨੇ ਯਕੀਨ ਕਰ ਤੇ ਕੀ ਹੋਇਆ ਮੇਰੇ ਵੀਰਾਂ ਨੂੰ ਤੈਨੂੰ ਕੀ ਦੱਸਾਂ ਮੈਂ ਸ਼ਬਾਲੂ ਯਕੀਨ ਕਰ ਜੋ ਮੇਰੇ ਨਾਲ ਹੋਈ ਆਈ ਉਹ ਮੇਰਾ ਵੀਰਾ ਨਹੀਂ ਹੈ ਮਿੱਤੂ ਮੈਨੂੰ ਆਦਾ ਵੱਖਰੇ ਹੋ ਵੀ ਹੈ ਆਪਣੀ ਆਪਣੀ ਜਾਇਦਾਦ ਲਈਏ ਤੇ ਸਾਈਡ ਤੇ ਹੋ ਵੀ ਹੈ ਮੋੜ ਮੋੜ ਕੀ ਹੋਣਾ ਇੱਕ ਮੱਝ ਆਈ ਇੱਕ ਰਜਾਈ ਆਈ ਤੇ ਇੱਕ ਮੰਜੀ ਆਈ ਹਲਾ ਮੱਝ ਅੱਧੀ ਮੈਨੂੰ ਤਾਂ ਦਿੱਤੀ ਸੂ ਅਗਲਾ ਪਾਸਾ ਮੇਰਾ ਹੀ ਤੇ ਪਿਛਲਾ ਉਹਦਾ ਹੀ ਮੈਂ ਚਰਾ ਚਰਾ ਮਰ ਗਿਆ ਉਹ ਦੁੱਧ ਪੀਂਦਾ ਹੀ ਅਮਨ ਦਾ ਤੇ ਰਜਾਈ ਕਿਉਂ ਚੁੱਕੀ ਵਾਨਾ ਏ ਇਹ ਵੀ ਇਸੇ ਵੱਖਰ ਪੰਚਾਈ ਹੋਈ ਹੈ ਸੋਹਣਿਆ ਰਾਤੀ ਆਉਂਦੀ ਆਉਂਦੀ ਇਹੀ ਤਾਂ ਦੇ ਮੈਂ ਸੰਭਾਲੀ ਵਾਨਾ ਸੋਹਣਾ ਰਾਤੀ ਹੁੰਦਾ ਕਿ ਦੇ ਹੁੰਦਾ ਮੈਂ ਪਹਿਰੇਦਾਰ ਦਾ ਪੋਤਰਾ ਉੱਤੋਂ ਇੱਕ ਮੰਜੀ ਆਈ ਉਹਦਾ ਵੀ ਇੰਜ ਕੀਤਾ ਸੂ ਰਾਤੀ ਆਪ ਲੈਂਦਾ ਹੀ ਤਾਂ ਦੇ ਮੈਂ ਚਾਈ ਵਾਨਾ ਮੈਂ ਹੁਣ ਦਰਖਤ ਦੇ ਥੱਲੇ ਰੱਖ ਕੇ ਆਇਆ ਜੰਗਲੀ ਮਾਰੀ ਉਹਨੂੰ ਬੋਲੀ ਕੁੱਤੇ ਵਾਲੀ ਮੈਂ ਤਾਂ ਯਕੀਨ ਕਰ ਸੋਚਦਾ ਪਿਆ ਕੋਈ ਬੰਦਾ ਤੇ ਆ ਕੇ ਮੈਨੂੰ ਇਹਦਾ ਹਾਲ ਦੱਸੇ ਮੈਂ ਤਾਂ ਇੰਜ ਫਸ ਗਿਆ ਜਿਵੇਂ ਚਿੱਕੜ ਦੇ ਵਿੱਚ ਖੋਤੀ ਰੇੜੀ ਫਸੀ ਹੁੰਦੀ ਹੁਣ ਤੈਨੂੰ ਝੋਰੀ ਦਿੱਤੂ ਇੱਕ ਮਸ਼ਵਰਾ ਦਿਆਂ ਓਏ ਮੈਂ ਸਦਕੇ ਜਾਵਾਂ ਤੂੰ ਮੇਰੀ ਜਾਨ ਛੁੜਾ ਸਕਣਾ ਕੋਈ ਮੈਨੂੰ ਚੰਗਾ ਮਸ਼ਵਰਾ ਦੇ ਸਕਦਾ ਹੈ ਪੂਰਾ ਕੰਨ ਕਰ ਅੱਛਾ ਹਾਂ ਓਏ ਮੈਂ ਤੇਰੇ ਸਦਕੇ ਜਾਵਾਂ ਓਏ ਮੈਂ ਕੁਰਬਾਨ ਜਾਵਾਂ ਓਏ ਕਿੱਡਾ ਭੈੜਾ ਮੂੰਹ ਹੈ ਤੇਰਾ ਓਏ ਕੀ ਮੈਨੂੰ ਤਰੀਕਾ ਓਏ ਮੈਂ ਸਦਕੇ ਜਾਵਾਂ ਸ਼ਰਬੱਲੂ ਤੂੰ ਤਾਂ ਬੜਾ ਸਿਆਣਾ ਨਿਕਲਿਆ ਹਾਂ ਵੀ ਮੱਤਿਆ ਮੈਨੂੰ ਤਾਂ ਸਮਝ ਹੀ ਆਉਣ ਆਈ ਹੈ ਇਹ ਤਰੀਕਾ ਮੇਰੇ ਜ਼ਿਹਨ 'ਚ ਇਹ ਸਾਰੀ ਦਿੱਤੂ ਖੱਜਲ ਹੋ ਗਿਆ ਤੈਨੂੰ ਇਹ ਸਾਰੀ ਸੋਚ ਨਹੀਂ ਆਈ ਲੇਕਿਨ ਇਸ ਫਿਰਾ ਮੈਨੂੰ ਸੋਚ ਦਿੱਤੀ ਗੱਲ ਸੋਹਣਾ ਹੈ ਮੈਂ ਉਹ ਦੁੱਧ ਦਾ ਗਲਾਸ ਤੈਨੂੰ ਦੇਣਾ ਜਿਹਦੇ 'ਚ ਮੱਖੀ ਡਿੱਗੀ ਹੋਈ ਇਹ ਤੇਰਾ ਗਿਫਟ ਹੈ ਤੈਨੂੰ ਮੈਂ ਦੱਸਾਂ ਚੱਲ ਮੱਝੇ ਅੱਜ ਮੈਨੂੰ ਪਤਾ ਲੱਗ ਬੜੀ ਮਿਹਰਬਾਨੀ ਬਈ ਤੇਰੀ ਸ਼ਜ਼ਾਦਾ ਲੱਗਾ ਮੁਸ਼ਕਲ ਆ ਲਸਾਨ 'ਚ ਕੀਤੀ ਮੇਰੀ ਆ ਦਿੱਤੂ ਤੂੰ ਖੈਰ ਤਾਂ ਹੈ ਅੱਜ ਬੜੀ ਕਾਵੜ ਚ ਲੱਗਣਾ ਹੈ ਮੈਂ ਮੱਝ ਚੋਣ ਵਾਸਤੇ ਭਾਂਡਾ ਚਾਇਆ ਤੇ ਤੂੰ ਛੁਰੀ ਚਾ ਲਈਏ ਮੈਂ ਅੱਜ ਤੇਰੀ ਇੱਕ ਨਹੀਂ ਸੁਣਨੀ ਮੈਨੂੰ ਫਿਰਾੜ ਲਾਈ ਰੱਖੀ ਸੱਕੇ ਬਿਰਾ ਨੂੰ ਧੋਖਾ ਦੇਣਾ ਤੂੰ ਆ ਜਿਹੜਾ ਭਾਂਡਾ ਫੱਦਿਆ ਅੱਜ ਤੂੰ ਦੁੱਧ ਪੀਣਾ ਹੈ ਨਾ ਮੱਝ ਚੋਂ ਹੈ ਨਾ ਮੈਂ ਵੀ ਆ ਛੁਰੀ ਰੱਖੀ ਹੈ ਅੱਜ ਅੱਜ ਮੈਂ ਆਪਣਾ ਹਿੱਸਾ ਮੱਝ ਦੇ ਨਾਲੋਂ ਲਾ ਲੈਣਾ ਤੇਰੇ ਮਦਦ ਤਾਂ ਉਹ ਇੰਜ ਨਾ ਕਰ ਜੇ ਤੂੰ ਮਾਝੀ ਵੱਢ ਕੇ ਆਪਣਾ ਹਿੱਸਾ ਰੱਖ ਲਿਆ ਤਾਂ ਮੈਂ ਦੁੱਧ ਕਿਵੇਂ ਪੀਸਾ ਇੰਜ ਕਰ ਮੇਰਾ ਵੀਰਾ ਤੂੰ ਯਾਰ ਆਪਾਂ ਇੱਕੋ ਖਵਾਉਣਾ ਹੈ ਅੱਜ ਤੂੰ ਬਾਅਦ ਆਪਾਂ ਰਲ ਕੇ ਦੁੱਧ ਪੀਸਾ ਹੈ ਤੂੰ ਬਸ ਮਾਝ ਨੂੰ ਵੱਢਣਾ ਆ ਇਹ ਗੱਲ ਪਾੜੇ ਕਰਨੀ ਆਈ ਆ ਵੀਰਾ ਤੇਰਾ ਮੈਂ ਉਦੋਂ ਆ ਇਹ ਤਾਂ ਤੂੰ ਹਿੱਸੇ ਪਾਏ ਹੁਣ ਪੱਕਾ ਹੀ ਮੁਕਰੀ ਨਾ ਦੁੱਧ ਪੀਣਾ ਹੈ ਤਾਂ ਰਲ ਕੇ ਪੀਣਾ ਮੋੜ ਮੈਂ ਨਹੀਂ ਵੱਢਦਾ ਤੇ ਉਹ ਰਜਾਈ ਕਿੱਥੇ ਉਹ ਮੈਂ ਪਾਣੀ ਦੇ ਵਿੱਚ ਗਿੱਲੀ ਕਰ ਦਿੱਤੀ ਫੁੱਲ ਗਿੱਲੀ ਹੋਈ ਪਈ ਉਸ ਰਜਾਈ ਨੂੰ ਤੂੰ ਉੱਤੇ ਲੈਣਾ ਉਹਨਾਂ ਤਾਂ ਮੈਂ ਉੱਥੇ ਠਾੜ ਦੇ ਵਿੱਚ ਸੁੰਗੜਦਾ ਹੁੰਦਾ ਉੱਥੇ ਮੈਨੂੰ ਕੰਬਣੀ ਲੱਗੀ ਹੁੰਦੀ ਹੈ ਜਿਵੇਂ ਮੋਬਾਈਲ ਨੂੰ ਵਾਈਬ੍ਰੇਸ਼ਨ ਲਾਈ ਹੁੰਦੀ ਹੈ ਹੁਣ ਤੇਰਾ ਟਾਈਮ ਆ ਗਿਆ ਗਿੱਲੀ ਸੌ ਗਿੱਲੀ ਚ ਕੀਤੀ ਖਾਚ ਦੀ ਖਾਚਾ ਇੰਨੀਆਂ ਠੰਡਾਂ ਦੇ ਵਿੱਚ ਤੂੰ ਗਿੱਲੀ ਰਜਾਈ ਗੱਲ ਸੁਣ
ਕੱਲ ਗਿੱਲੀ ਨਾ ਕਰੀ, ਹੁਣ ਮੈਂ ਵਾਅਦਾ ਕਰਨਾ ਦੋਵੇਂ ਫਿਰਾਓ ਸਰਦਾਈ ਚ ਸੁਸਾ ਹੈ। ਹੁਣ ਆਈ ਨਾ ਸਮਝ, ਹੁਣ ਆਈ ਨਾ ਵਾਪਸੀ ਤੇਰੀ, ਹੁਣ ਤੈਨੂੰ ਪਤਾ ਲੱਗ ਰਿਹਾ ਕਿ ਮੈਂ ਤੇਰਾ ਖੂਨ ਆ, ਮੈਂ ਤੇਰਾ ਖਾਨਦਾਨ, ਮੈਂ ਤੇਰਾ ਬਿਰਾ। ਦਿੱਤਣ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਨੂੰ ਨਾ ਪਤਾ ਵੀ ਬਿਰਾ ਜਿਹੜੇ ਹੁੰਦੇ ਨੇ ਵੱਡੇ ਪਿਓਵਾਂ ਬਜਾ ਹੁੰਦੇ ਨੇ, ਮੈਨੂੰ ਹੁਣ ਅਕਲ ਆ ਗਈ ਹੈ। ਤੂੰ ਬਿਰਾ ਹੈ, ਅੱਜ ਤੋਂ ਬਾਅਦ ਹਰ ਸ਼ਾਇ ਆਪਣੀ ਇਕੱਠੀ ਹੈ, ਰਲ ਕੇ ਖਸਾ ਹੈ ਤੇ ਰਲ ਕੇ ਸੁਸਾ ਹੈ। दोस्तों हमारी वीडियो अच्छी लगी हो तो हमारे चैनल पेंडू न्यूज को सब्सक्राइब करें, लाइक करें और बेल आइकन को दबाएं ताकि हर आने वाली नई वीडियो आप तक पहुंच सके।